ਗੱਲਾਂ ਦੇ ਡਿਸਟਰਬ ਨਹੀਂ ਹੁੰਦਾ ਬੰਦਾ। ਔਰ ਬਾਈ ਜੇ ਤੁਸੀਂ ਲੈ ਆਉਂਦੇ ਕਿਹੜਾ ਲਿਆਉਣਾ ਦੱਸ ਦਿਓ। अस्सलाम वालेकुम जी, तमाम दोस्तों का की हाल है? ठीक ठाक हो जनाब? मैं आपका दोस्त मलक अवैस। तो पहली वीडियो दे विच दोस्तों पहले ही दस दिता गया सी कि एम कबूतर का उस तो बाद चंद नाम जो माशाल्लाह बेहद मशहूर मरूफ जिन्हों दसन का नाम तो उन्होंने परिंद तो पता लग जाता सी कि कहड़ी हस्ती के कबूतर ने या कि ने कबूतर बनाए। तो इस टाइम असी मौजूद है गया जी भाई आले अपना चंदिया तलावान उस्ताद बाऊ हसन साहब के शगिरदे खास सन। हाँ जी, उस्ताद मुखा साहब की छत के उत्ते अज उन्होंने भी कुछ टाइम अपना अहमद भाई दे बड़े शुक्रगुजार हाँ और उन्होंने मशहूर हाँ कि उन्होंने अपना उस्ताद का ना को सन अपना टाइम लैके दिता वा। तो सब तो पहला तो अपना उस्ताद हाँ थोड़ी गलबात होएगी कबूतर के बारे दे या उस्ताद हाँ के बारे दे कि उन्होंने किस तरह उन्होंने परखिया या उन्होंने कबूतर का शौक किस तरह बनया। तो कैमरे का रुख करते हैं उस्ताद हाँ की तरफ क्योंकि टाइम थोड़ा जहा घट है वा। तो कैमरे का रुख करते हैं जी उस्ताद मुखा साहब की तरफ तो उन्होंने गलबात करते हैं उन्होंने को हिस्टरी का कुछ थोड़ी मालूमात लेने तो नाल उन्होंने कबूतर का दोस्तों शौक भी करावे। अस्सलाम वालेकुम। हाँ जी उस्ताद जी, की हाल है? ठीक ठाक हो? कैसी तबीयत सेहत है? हाँ जी उस्ताद जी, सब तो पहला तो ताड़ी बहुत मेहरबानी, शुक्रिया, नवाजिश ताड़ी कि तुसी अपना टाइम सानू इन्ना कीमती और मैं पता वा कि तुसी किधरे जाना सी ते अपना अहमद भाई की रिक्वेस्ट दी उत्ते तुसी रुकियो ते तुसी अपना वक्त जिहड़ा सानू दिता ते माशाल्लाह जी तुसी अपना फैसलाबाद ही आन शान सन। उस्ताद बाऊ हसन साहब तो उन्होंने शगिर सी जी माशाल्लाह जी, देखो कितना प्यार मुहब्बत अपने उस्ताद मोहतरम उस्ताद मरहूम साहब के नाल कि उन्हां दी तस्वीर भी अपनी उन्होंने बाहर लैके आए ने और दोस्तों दिखा रहे ने। उस्ताद जी तुहानू किदों शौक पिया कबूतरबाजी का? शौक जी इदां होई वे मैं 9 साल का सी, मेरा बाप फौत हो गया जी, उस तो बाद मैं छोटा जिहा सी, मेरे घरदिआं ने 2 कबूतर मैनूं खेलण वास्ते लियाते। सही, ਤੇ ਅੱਲਾ ਦੀ ਫਜ਼ਲ ਹੁਣ ਤੱਕ ਖੇਲੀ ਜਾ ਰਹੇ ਹਾਂ ਮਾਸ਼ਾਅੱਲਾ ਜੀ, ਬੜੀ ਗੱਲ। 1974 ਦੇ ਵਿੱਚ ਮੈਂ ਬਾਊ ਜੀ ਦਾ ਸ਼ਾਗਿਰਦ ਹੋਇਆ ਸੀ ਤੇ 1987 ਦੇ ਵਿੱਚ ਮੈਂ ਪਹਿਲਾ ਘੰਟਿਆਂ ਵਾਲਾ ਐਵਰੇਜ ਦਾ ਕੱਪ ਪਹਿਲਾ ਮੈਟ ਆਇਆ ਸੀ ਫੈਸਲਾਬਾਦ ਦੇ ਵਿੱਚ, ਕੁਝ ਛੱਤਾਂ ਰਲ ਗਈਆਂ ਸੀ, 16 ਛੱਤਾਂ ਰਲ ਗਈਆਂ ਸੀ ਜਿਨ੍ਹਾਂ ਦਾ ਮੈਂ ਫਸਟ ਮੈਂ ਹੀ ਆਇਆ ਸੀ। ਮਾਸ਼ਾਅੱਲਾ ਜੀ ਸਭ ਤੇ ਉਸ ਤੋਂ ਬਾਅਦ ਮੈਂ ਜੱਦੇ ਦੇ ਵਿੱਚ ਜਾ ਕੇ ਵੀ ਉੱਥੇ ਕੱਪ ਅਡਾਇਆ, ਜੱਦੇ ਦਾ ਚੈਂਪੀਅਨ ਵੀ ਮੈਂ, 2000 ਦਾ ਚੈਂਪੀਅਨ ਮੈਂ, ਜੱਦੇ ਦਾ ਕੱਪ ਵੀ ਮੈਂ ਹੀ ਜਿੱਤਿਆ ਸੀ। ਸਹੀ, ਮਾਸ਼ਾਅੱਲਾ ਜੀ। ਤੇ ਉੱਥੇ ਵੀ ਮੇਰੇ ਸਲੇਟੀ ਕਬੂਤਰ ਸੀ ਤੇ ਇੱਥੇ ਵੀ ਸਲੇਟੀ ਸੀ ਦਾ ਘੜੀ ਮੁੜੀ ਜਾਂ ਲਾਲ ਮੋਤੀ ਵਾਲੇ ਇਹੀ ਕਬੂਤਰ, ਉੱਥੇ ਸੀ ਇਹੀ ਕਬੂਤਰ ਇੱਥੇ। ਤੇ ਉਸਤਾਦ ਹਨਾਂ ਨਾਲ ਤੁਹਾਡਾ ਕਿੱਦਾਂ ਇਤਫਾਕ ਹੋਇਆ ਮਿਲਣ ਦਾ ਜਾਂ ਉਹਨਾਂ ਨੂੰ ਤੁਸੀਂ ਜਾਣਿਆ ਕਿੱਦਾਂ ਉਹਨਾਂ ਕੋਲ? ਉਹ ਜੀ ਬਸ ਉਹਨਾਂ ਦੀ ਸਿਫਤੀ ਸੁਣਦੇ ਸੀ ਨਾ ਕਿ ਬਹੁਤ ਅੱਛੇ ਆ। ਅੱਛਾ, ਤੇ ਮੈਨੂੰ ਤਾਂ ਕਈ ਆ ਖਾਦਮ ਵੀ ਇਹ ਸਾਰ ਮੈਨੂੰ ਕਹਿੰਦੇ ਹੁੰਦੇ ਸੀ ਵੀ ਮੇਰਾ ਸ਼ਾਗਿਰਦ ਹੋ ਜਾ, ਤੇ ਕਮਰ ਜ਼ਮਾਨ ਨੇ ਵੀ ਕਿਹਾ, ਫਿਰ ਰਾਜਾ ਆਜ਼ਾਦ ਮੇਰਾ ਬਹੁਤ ਪਿਆਰਾ ਦੋਸਤ ਆ, ਉਹਨਾਂ ਨੇ ਵੀ ਕਿਹਾ ਪਹਿਲਾਂ ਸ਼ਾਗਿਰਦ। ਮੈਂ ਕਿਹਾ ਵੀ ਮੇਰਾ ਦਿਲ ਨਹੀਂ ਕਰਦਾ, ਮੈਂ ਸ਼ਾਗਿਰਦ ਹੋਣਾ ਤਾਂ ਬਹੁਤ ਹਸਨ ਦਾ ਹੀ ਹੋਣਾ। ਫਿਰ ਉਹਨਾਂ ਦੀ ਛੋਟੀ 79 ਦੇ ਵਿੱਚ ਬਾਜ਼ੀ ਉੱਡ ਰਹੀ ਸੀ, ਉਦੋਂ ਖੱਟਮਲ ਤਾਂ ਮੋਟੋ ਕਬੂਤਰ ਉੱਡਦੇ ਸੀ, ਮੁਨੀਆਲ ਦਾ ਤਾਲੂ ਸੀ, ਮੈਂ ਤਾਂ ਤਾਲੂ ਉੱਥੇ ਗਏ ਹਾਂ ਰਿਕਸ਼ੇ 'ਚ, ਅਸੀਂ ਜਾ ਕੇ ਬਾਊ ਉਹਨਾਂ ਨੂੰ ਮਿਲੇ ਹਾਂ, ਉਹ ਉੱਥੇ ਬਾਜ਼ੀ ਉਹਨਾਂ ਦੀ ਉੱਡ ਰਹੀ ਸੀ, ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਤੁਹਾਡਾ ਸ਼ਾਗਿਰਦ ਹੋਣਾ, ਤਾਂ ਕਹਿੰਦੇ ਅਸੀਂ ਨਹੀਂ ਸ਼ਾਗਿਰਦ ਕਰਦੇ। ਸਹੀ, ਬੜੀ ਮੁਸ਼ਕਲ ਸ਼ਾਗਿਰਦ ਹੋਇਆ ਸੀ, ਕਈ ਗੇੜੇ ਮੈਂ ਲਾਏ, ਮੈਂ ਕਿਹਾ ਹੁਣੇ ਹੀ ਤੁਹਾਡਾ ਸ਼ਾਗਿਰਦ ਆ, ਅਖੀਰ ਫਿਰ ਹੋਇਆ ਸ਼ਾਗਿਰਦ। ਤੇ ਉਸਤਾਦ ਹਨਾਂ ਦੇ ਕਿਹੜੇ ਕਬੂਤਰ ਉਦੋਂ ਇੰਨੇ ਯਾਨੀ ਕਿ ਮਸ਼ਹੂਰ ਕਬੂਤਰ ਸੀ ਕਿ ਜਿਹੜੇ ਤੁਹਾਨੂੰ ਬਹੁਤ ਪਸੰਦ ਸੀ ਜਾਂ ਬਹੁਤ ਉੱਡਦੇ ਸੀ ਕਬੂਤਰ? ਉਹ ਮੈਂ ਤੁਹਾਨੂੰ ਦੱਸਦਾ ਜੀ, ਉਹਨਾਂ ਦੇ ਕਬੂਤਰ ਘੜੀ ਮੁੜੀ ਬਹੁਤ ਅੱਛੇ ਆ, ਸਲੇਟੀ ਬਹੁਤ ਅੱਛੇ ਆ,
लाल मोतियां तो ना लाखों मोतियां वाले काले मोतियां वाले पा के लाल मोतियां वाले बने से असल कबूतर उन्होंने घड़ी मुड़ी सी उस्ताद उस दौर सब तो यानी कि अच्छे कबूतर वक्त उड़न आले कबूतर केड़े सी सलेटी सी या घड़ी मुड़ी कबूतर दोनों नस्लां बहुत उड़दी यानी कि कट्ठे यानी कि दोनों बहुत उड़दे सही माशाल्लाह ਜਿਹੜੇ ਆਪਣਾ ਉਸਤਾਦ ਹਨਾ ਦੇ ਤੁਹਾਨੂੰ ਜਦੋਂ ਤੁਸੀਂ ਉਸਤਾਦ ਹਨਾ ਦੇ ਸ਼ਗਿਰਦ ਹੋਏ ਸੀ ਯਾਨੀ ਕਿ ਮੇਰੇ ਸੁਣਨ ਦੇ ਵਿੱਚ ਹੈ ਯਾਨੀ ਕਿ ਮੇਰੇ ਇਲਮ ਦੇ ਵਿੱਚ ਤੁਹਾਨੂੰ ਉਹਨਾਂ ਨੇ ਦੋ ਕਲਸੀਰੇ ਕਲਦੁੰਬੇ ਕਬੂਤਰ ਦਿੱਤੇ ਸੀ ਜੀ ਸਰ ਕਲਸੀਰੇ ਕਲਦੁੰਬੇ ਨਾ ਕਬੂਤਰ ਦੋ ਦਿੱਤੇ ਸੀ ਉਹ ਮੈਂ ਤੁਹਾਨੂੰ ਦੱਸਦਾ ਜੀ ਹਾਂਜੀ ਉਹ ਇੱਕ ਲਾਹੌਰੋਂ ਮੇਰਾ ਦੋਸਤ ਆਇਆ ਉਸਨੇ ਕਿਹਾ ਮੈਨੂੰ ਕਿ ਯਾਰ ਤੂੰ ਤਾਂ ਬਹੁ ਉਹਨਾਂ ਦਾ ਸ਼ਗਿਰਦ ਹੀ ਨਹੀਂ ਮੈਂ ਕਿਹਾ ਕੀ ਗੱਲ ਕਹਿੰਦੇ ਤੇਰੇ ਘਰ ਉਹਨਾਂ ਦਾ ਕਬੂਤਰ ਹੀ ਨਹੀਂ ਸਹੀ ਤੇ ਮੈਂ ਨਹੀਂ ਅਚਾਨਕ ਬਹੁ ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਤਾਂ ਉਹਨੇ ਮੈਨੂੰ ਕਾਲਸਰੇ ਕਾਲਦੁੰਬੇ ਕਬੂਤਰ ਦਿੱਤੇ ਤਾਂ ਮੇਰਾ ਦਿਲ ਮੁਤਮਈ ਨਹੀਂ ਹੋਇਆ ਮੈਂ ਕਬੂਤਰ ਤਾਂ ਲਿਆ ਉਹਨਾਂ ਨੇ ਕਿਹਾ ਆਪਸ ਵਿੱਚ ਹੀ ਜੋੜਾ ਪਾ ਲਈ ਮੈਂ ਕਿਹਾ ਯਾਰ ਲੋਕ ਕਹਿੰਦੇ ਉਦੋਂ ਨਵਾਂ ਨਵਾਂ ਮੈਂ ਸ਼ਗਿਰਦ ਹੋਇਆ ਸੀ ਨਹੀਂ ਸੀ ਐਡਾ ਪਤਾ ਵੀ ਉਹ ਬਹੁ ਹੋਣੀ ਕੀ ਹੱਸਦੀ ਆ ਸਹੀ ਤੇ ਉਹ ਮੈਂ ਨਾ ਉਹ ਜੋੜਾ ਪਾ ਲਿਆ ਉਹਨਾਂ ਦਾ ਹੀ ਉਹਨਾਂ ਨੇ ਆਂਡੇ ਦੇ ਤੇ ਬੱਚੇ ਕੱਢ ਲਏ ਤੇ ਦਿਲ ਦੇ ਵਿੱਚ ਨਾ ਫਰਕ ਹੀ ਰਿਹਾ ਕਿ ਉਹਨਾਂ ਦੇ ਕਬੂਤਰ ਤਾਂ ਸਲੇਟੀ ਜ਼ਿਆਦਾ ਮਸ਼ਹੂਰ ਹੈ ਤਾਂ ਮੈਨੂੰ ਕਾਲਸਰੇ ਕਾਲਦੁੰਬੇ ਦਿੱਤੇ ਜਦੋਂ ਉਹਨਾਂ ਨੇ ਬੱਚੇ ਕੱਢੇ ਦੋਨਾਂ ਨੇ ਉਹਨਾਂ ਦੇ ਪਾਰ ਆ ਗਏ ਜਿਸਮ ਤੇ ਤੇ ਇੱਕ ਲਾਖਾ ਤੇ ਇੱਕ ਸਲੇਟੀ ਦੋਨੇ ਬੱਚੇ ਇਸ ਤਰ੍ਹਾਂ ਨਿਕਲੇ ਤਾਂ ਮੈਂ ਜਾ ਕੇ ਦੋਨਾਂ ਹੱਥਾਂ ਨਾਲ ਬਾਊ ਜੀ ਨੂੰ ਸਲਾਮ ਕੀਤਾ ਮੈਂ ਕਿਹਾ ਜੀ ਮੇਰੇ ਦਿਲ ਦੇ ਵਿੱਚ ਫਰਕ ਜਿਹਾ ਆਇਆ ਸੀ ਤੇ ਮੈਂ ਤੁਹਾਨੂੰ ਹੁਣ ਪੈ ਜਾ ਉਹਨਾਂ ਨੇ ਕਿਹਾ ਜੀ ਸਾਡੇ ਜੌਂਸਰੇ ਵੀ ਨਿਕਲਦੇ ਸਲੇਟੀ ਚੋਂ ਕਾਲਸਰੇ ਵੀ ਨਿਕਲਦੇ ਕਾਲਸਰੇ ਚੋਂ ਸਲੇਟੀ ਵੀ ਨਿਕਲਦੇ ਇਹ ਸਾਡੇ ਮਿਕਸ ਕਬੂਤਰ ਇਸ ਤਰ੍ਹਾਂ ਸਹੀ ਤੇ ਤੁਸੀਂ ਆਪਣੇ ਉਸਤਾਦ ਹਨਾਂ ਦੇ ਤੁਹਾਨੂੰ ਸਭ ਤੋਂ ਅੱਛੇ ਕਿਹੜੇ ਕਬੂਤਰ ਲੱਗਦੇ ਆ ਕਿ ਹੁਣ ਯਾਨੀ ਕਿ ਵਕਤ ਦੇ ਨਾਲ ਯਾਨੀ ਕਿ ਉਸਤਾਦ ਹਨਾਂ ਦੇ ਸਭ ਤੋਂ ਪਿਆਰੇ ਘੜੀ ਮੁੜੀ ਤੇ ਸਲੇਟੀ ਦੋਨੇ ਨਸਲਾਂ ਜ਼ਿਆਦਾ ਔਰ ਲਾਲ ਮੋਤੀਆਂ ਵਾਲੇ ਤਿੰਨੇ ਨਸਲਾਂ ਜ਼ਿਆਦਾ ਮੇਰੇ ਕੋਲ ਹੈਗੀਆਂ ਇਸ ਤੋਂ ਇਲਾਵਾ ਮੇਰੇ ਕੋਲ ਉਹਨਾਂ ਦੇ ਪਰੀਪੈਕਰ ਕਬੂਤਰ ਹੈਗੇ ਆ ਸਹੀ ਪਿਓਰ ਮੁਕੰਮਲ ਸਲੇਟੀ ਕਬੂਤਰ ਨੇ ਔਰ ਪੱਲੇ ਵੀ ਸਾਰੇ ਇਹਨਾਂ ਦੇ ਸਲੇਟੀ ਵਿੱਚ ਸਲੇਟੀ ਦੋਮ ਵਾਲੇ ਵੀ ਹੈਗੇ ਦੂਸਰੇ ਵੀ ਹੈਗੇ ਸਹੀ ਮਾਸ਼ਾਅੱਲਾ ਜੀ ਜ਼ਬਰਦਸਤ ਜੀ ਉਸਤਾਦ ਹਨਾਂ ਦੇ ਉਸਤਾਦ ਮੁੱਖਾ ਸਾਹਿਬ ਦੇ ਉਸਤਾਦ ਦੇ ਮੁਹਤਰਮ ਉਸਤਾਦ ਬਹੁ ਹਸਨ ਮਰਹੂਮ ਸਾਹਿਬ ਅਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੇ ਮਾਸ਼ਾਅੱਲਾ ਇੰਨੇ ਅੱਛੇ ਉਹਨਾਂ ਦੀ ਪਿਓਰ ਹਾਲਤ ਦੇ ਵਿੱਚ ਸਲੇਟੀ ਕਬੂਤਰ ਰੱਖੇ ਨੇ ਔਰ ਦੇਖੋ ਮਾਸ਼ਾਅੱਲਾ ਹਜੇ ਤੱਕ ਵੀ ਉਹਨਾਂ ਦਾ ਬਾਡੀ ਸਟਰਕਚਰ ਕਿੰਨਾ ਬਿਹਤਰੀਨ ਆ ਬੱਚੇ ਆ ਘਰ ਦੇ ਪੱਠੀਆਂ ਪੱਠੇ ਵੱਡੇ ਕਬੂਤਰ ਤਾਂ ਹੋਰ ਆ ਇਹਨਾਂ ਦੇ ਮਾਂ ਪਿਓ ਹੋਰ ਆ ਅਤੇ ਇਹਦਾ ਲੈਸ ਜਿਹੜੇ ਹੋਏ ਪੱਠੀਆਂ ਪੱਠੇ ਆ ਮਾਸ਼ਾਅੱਲਾ ਨੀਲੀਆਂ ਅੱਖਾਂ ਦੇ ਵਿੱਚ ਕਬੂਤਰ ਆ ਜਿਸ ਤਰ੍ਹਾਂ ਦਾ ਯਾਨੀ ਕਿ ਕਲਰ ਆ ਕਬੂਤਰਾਂ ਦਾ ਉਸ ਤਰ੍ਹਾਂ ਦੀਆਂ ਕਬੂਤਰਾਂ ਦੀਆਂ ਅੱਖਾਂ ਔਰ ਮਾਸ਼ਾਅੱਲਾ ਬਾਡੀ ਸਟਰਕਚਰ ਚੈੱਕ ਕਰੋ ਦੇਖੋ ਕਿੰਨੇ ਪੁਰਾਣੇ ਕਬੂਤਰ ਨੇ ਔਰ ਦੋਮ ਦੇਖੋ ਬਿਲਕੁਲ ਬੰਨ ਦਾ ਕੋਈ ਮਸਲਾ ਨਹੀਂ ਆਇਆ ਇਹਨਾਂ ਨੂੰ ਬਿਲਕੁਲ ਇੱਕ ਪਾਰ ਤਰ੍ਹਾਂ ਲੱਗ ਰਹੀ ਆ ਇਸ ਵਾਰ ਹੋਰ ਕਬੂਤਰ ਇਹਨਾਂ 'ਚ ਸਾਦੀਆਂ ਅੱਖਾਂ ਦੇ ਆ ਇਹਨਾਂ 'ਚ ਨੀਲੀਆਂ ਅੱਖਾਂ ਦੇ ਜਿਵੇਂ ਕਿ ਉਸਤਾਦ ਜੀ ਇਹਨਾਂ ਦੇ ਵਿੱਚੋਂ ਹੀ ਆਪਣੇ ਉਡਾਨ ਵਾਲੇ ਵੀ ਇਹਨਾਂ ਕਬੂਤਰਾਂ ਦੇ ਵਿੱਚ ਹੀ ਬਣਦੇ ਆ ਸਭ ਤੋਂ ਜ਼ਿਆਦਾ ਪ੍ਰਵਾਹ ਤਾਂ ਸਾਦੀਆਂ ਅੱਖਾਂ ਦੇ ਵਿੱਚ ਆ ਯਾਨੀ ਕਿ ਜਿਹੜੇ ਹਲਕੇ ਹੁੰਦੇ ਸੀ ਜੋੜੇ 'ਚ ਬਣ ਗਏ ਉਹ ਆਪਸ ਵਿੱਚ ਲਾ ਕੇ ਬਣ ਗਏ ਨਾ ਸਹੀ ਔਰ ਮਾਸ਼ਾਅੱਲਾ ਜੀ ਕੁੰਦਾ ਬਹੁਤ ਹੀ ਬਿਹਤਰੀਨ ਔਰ ਅੱਛਾ ਲੱਗਾ ਆ ਦੇਖੋ ਮਾਸ਼ਾਅੱਲਾ ਕਿੰਨਾ ਬਿਹਤਰੀਨ ਕੁੰਦਾ ਕਬੂਤਰ ਨੂੰ ਲੱਗਾ ਔਰ ਬਲੱਡ ਦੇਖੋ ਕਿੰਨਾ ਬਿਹਤਰੀਨ ਉਧਰ ਇੱਕ ਨੰਬਰ ਜਿਹੜਾ ਗੁਲਾਬੀ ਕਲਰ ਵਾਲਾ ਨਾ ਇਹ ਦੇਖੋ ਜੀ ਇਹ ਸਾਦੀਆਂ ਅੱਖਾਂ ਦਾ ਕਬੂਤਰ ਆ ਔਰ ਉਸਤਾਦ ਹਣੀ ਦੱਸਦੇ ਨੇ ਕਿ ਇਹ ਕਬੂਤਰ ਜਿਹੜੇ ਹਲਕੀਆਂ ਅੱਖਾਂ ਦੇ ਵਿੱਚ ਹੁੰਦੇ ਸਨ ਅਤੇ ਉਹ ਅਸੀਂ ਉਡਾ ਲੈਂਦੇ ਹਾਂ ਅਤੇ ਜਿਹੜੇ ਕਲਰ ਅੱਖਾਂ ਦੇ ਵਿੱਚ ਯਾਨੀ ਕਿ ਰੰਗੀਨ ਅੱਖਾਂ ਚਲੇ ਜਾਂਦੇ ਸੀ ਉਹ ਅੱਗੇ ਅੱਗੇ ਬਰੀਡਿੰਗ ਦੇ ਵਿੱਚ ਕਰ ਲਈਦੇ ਸੀ ਔਰ ਉਹਨਾਂ ਦਾ ਬਰੀਡਿੰਗ ਦੇ ਵਿੱਚ ਬਹੁਤ ਅੱਛਾ ਰਿਜ਼ਲਟ ਹੈਗਾ ਔਰ ਦੇਖੋ ਮਾਸ਼ਾਅੱਲਾ ਕਿੰਨੇ ਰਿੰਗ ਔਰ ਜ਼ਰੇ ਕਿੰਨੇ ਗਹਿਰੇ ਹੈਗੇ ਆ ਅੱਗੇ ਦੇਖਿਆ ਕਿਹੜਾ ਸੀ ਆ ਤੋਂ ਨਹੀਂ ਦੇਖਦੇ ਕੋਈ ਨਹੀਂ ਆ ਤੋਂ ਉੱਤੇ ਸਮੇਂ ਦਹਣ ਕੜੇ ਕੇ ਦੇ ਅਸਲ ਨਾ ਉਸਤਾਦ ਹਣੀ ਨਾ ਕੱਟੇ ਕਬੂਤਰ ਜ਼ਿਆਦਾਤਰ ਰੱਖਦੇ ਆ ਕਿਉਂਕਿ ਅਕਸਰ ਹੀ ਕਬੂਤਰ ਬਾਹਰ ਵਗੈਰਾ ਨਾ ਛੱਡ ਕੇ ਆਪਣਾ ਸ਼ੌਕ ਪੂਰਾ ਕਰਦੇ ਤੇਜ਼ ਬਹੁਤ ਆ ਕਬੂਤਰ ਦੇਖੋ ਮਾਸ਼ਾਅੱਲਾ ਪਰਾਂ ਦੀ ਟ੍ਰੇਲ ਲੈਂਥ ਕਿੰਨੀ ਬਿਹਤਰੀਨ ਆ ਔਰ ਬਹੁਤ
ਬਰੀਕ ਟਿਸ਼ੂ ਲੱਗੇ ਨੇ ਕਬੂਤਰਾਂ ਨੂੰ, ਔਰ ਤੀਲੀ ਮਾਸ਼ਾਅੱਲਾ ਕਿੰਨੀ ਨੁਕੀਲੀ ਔਰ ਬਰੀਕ ਆ। ਦੇਖੋ ਪੰਜੇ ਮਾਸ਼ਾਅੱਲਾ ਜੀ, ਦੇਖੋ ਕਿੰਨੇ ਜ਼ਰੇ ਨੇ ਕਬੂਤਰ ਦੇ, ਰਿੰਗ ਕਿੰਨੇ ਵਾਜ਼ਿਆ ਤੌਰ 'ਤੇ ਨਜ਼ਰ ਆ ਰਹੇ ਆ ਮਾਸ਼ਾਅੱਲਾ ਜੀ। ਉਸਤਾਦ ਜੀ ਬਹੁਤ ਆਲਾ ਕਾਰਾਗਰੀ ਆ, ਇਹ ਜੀ ਉਸਤਾਦ ਬਾਬੂ ਹਸਨ ਦੇ ਮਰਹੂਮ ਸਾਹਿਬ ਦੇ, ਉਸਤਾਦ ਮਰਹੂਮ ਸਾਹਿਬ ਦੇ ਨਾ ਲਾਲ ਮੋਤੀਆਂ ਵਾਲੇ ਕਬੂਤਰ ਮਾਸ਼ਾਅੱਲਾ ਹਜੇ ਤੱਕ ਉਸਤਾਦ ਉਹਨਾਂ ਨੇ ਪਿਓਰ ਹਾਲਤ 'ਚ ਰੱਖੇ ਆ। ਔਰ ਮਾਸ਼ਾਅੱਲਾ ਦੇਖੋ ਕਿੰਨੇ ਬਿਹਤਰੀਨ ਅੱਠਵਾਂ ਨੌਵਾਂ ਦਸਵਾਂ ਪਾਰ ਆ, ਔਰ ਉਹਨਾਂ ਦੀ ਲੋਕੇਸ਼ਨ ਲੈਂਥ ਕਿੰਨੀ ਪਿਆਰੀ ਆ। ਦੇਖੋ ਕਬੂਤਰ ਦਾ ਬਾਡੀ ਸਟਰਕਚਰ ਕਿੰਨਾ ਪਿਆਰਾ ਵਾ ਜੀ। ਰਾਣਾ ਜਾਜ ਸਾਹਿਬ ਸ਼ੁਕਰੀਆ, ਉਸਤਾਦੇ ਮੋਹਤਰਮ ਬਹੁਤ ਬਹੁਤ ਸ਼ੁਕਰੀਆ ਜੀ। ਲਾਲ ਮੋਤੀਆਂ ਵਾਲੇ ਕਬੂਤਰ ਮਾਸ਼ਾਅੱਲਾ ਦੇਖੋ ਕਿੰਨਾ ਬਿਹਤਰੀਨ ਰਿੰਗ ਨੇ ਕਬੂਤਰ, ਔਰ ਜ਼ਰੇ ਕਿੰਨੇ ਗਹਿਰੇ ਔਰ ਵਾਧਿਆ ਤੌਰ 'ਤੇ ਨਜ਼ਰ ਆ ਰਹੇ ਆ। ਹਾਂਜੀ ਮਾਸ਼ਾਅੱਲਾ, ਆਮ ਰੂਟੀਨ ਦੇ ਨਾਲੋਂ ਆਮ ਕਬੂਤਰਾਂ ਦੀ ਅੱਖ ਬਹੁਤ ਛੋਟੀ, ਔਰ ਮਾਸ਼ਾਅੱਲਾ ਇਹਨਾਂ ਕਬੂਤਰਾਂ ਦੀ ਅੱਖਾਂ ਦੇ ਸਾਈਜ਼ ਵੀ ਬਹੁਤ ਬੜੇ ਆ, ਪੁਰਾਣੇ ਆ ਨਾ। ਹਾਂਜੀ ਪਹਿਲੇ ਉਸ ਤੋਂ ਫਿਰ ਉਸਤਾਦ ਉਹਨਾਂ ਨੇ ਜ਼ਿਆਦਾ ਤਾਦਾਦ ਦੇ ਵਿੱਚ ਸਲੇਟੀ ਕਬੂਤਰ ਬਣਾਏ ਨੇ ਮਾਸ਼ਾਅੱਲਾ। ਦੇਖੋ ਇਹਨਾਂ ਦੀ ਪਰਾਂ ਦੀ ਲੈਂਥ ਕਿੰਨੀ ਬਿਹਤਰੀਨ ਆ। ਔਰ ਬਲੱਡ ਦੇਖੋ ਕਿੰਨਾ ਬਿਹਤਰੀਨ ਆ, ਜ਼ਬਰਦਸਤ ਪੰਜੀ ਬਰੀਕ ਆ। ਅਸਲ ਕਬੂਤਰਾਂ ਨੂੰ ਕਦੀ ਫੜਿਆ ਨਹੀਂ ਹੈਗਾ ਨਾ, ਇਸ ਕਰਕੇ ਨਾ ਜ਼ਰਾ ਬੁਰਾ ਮਹਿਸੂਸ ਕਰਦੇ, ਬੁਰਾ ਫੀਲ ਕਰਦੇ। ਲਓ ਦੋਸਤੋ, ਇਹ ਨੇ ਉਸਤਾਦ ਬਾਬੂ ਹਸਨ ਮਰਹੂਮ ਸਾਹਿਬ ਦੇ ਪਿਓਰ ਸਲੇਟੀ ਕਬੂਤਰ, ਅਤੇ ਉਸਤਾਦ ਮੁੱਖਾ ਸਾਹਿਬ ਨੇ ਮਾਸ਼ਾਅੱਲਾ ਬੜੀ ਕਾਰਾਗਰੀ ਨਾਲ, ਬੜੀ ਅਕਲਮੰਦੀ ਦੇ ਨਾਲ ਇਹਨਾਂ ਨੂੰ ਪਿਓਰ ਹਾਲਤ ਦੇ ਵਿੱਚ ਰੱਖਿਆ ਹੋਇਆ। ਅਤੇ ਉਸਤਾਦ ਜੀ ਆਪਣਾ ਇਹ ਤੁਸੀਂ ਸਲੇਟੀ ਕਬੂਤਰਾਂ ਨੂੰ ਜ਼ਿਆਦਾ ਤਰਜੀਹ ਦਿੰਦੇ, ਔਰ ਮਾਸ਼ਾਅੱਲਾ ਬੜੇ ਅੱਛੇ ਸਲੇਟੀ ਕਬੂਤਰ ਬਣਾਏ ਆ, ਅਤੇ ਇਹਨਾਂ ਦੇ ਵਿੱਚ ਕੀ ਖਾਸੀਅਤ ਹੈਗੀ ਸੀ ਕਿ ਇਹਨਾਂ ਦਾ ਉਸਤਾਦ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਕ ਸੀ ਔਰ ਬਹੁਤ ਜ਼ਿਆਦਾ ਕਹਿੰਦੇ ਉੜਦੇ ਸੀ ਇਹ ਕਬੂਤਰ? ਮੈਨੂੰ ਇੱਕ ਦਫ਼ਾ ਬਾਬੂ ਜੀ ਨੇ ਸਲੇਟੀ ਕਬੂਤਰ ਦਿੱਤਾ, ਅਤੇ ਉਹ ਮੇਰੇ ਕੋਲ ਉੱਡਿਆ ਨਹੀਂ। ਅੱਛਾ, ਲੈਸ ਹੋ ਗਿਆ। ਮੈਨੂੰ ਉਹਨਾਂ ਨੇ ਕਿਹਾ ਕੋਈ ਨਹੀਂ, ਜਾਨਵਰ ਦੇਈ ਨਾ ਕਿਸੇ ਨੂੰ, ਇਹ ਉੱਡ ਲਊਗਾ। ਉਹ ਲੈਸ ਹੋ ਗਿਆ, ਫਿਰ ਵੀ ਨਹੀਂ ਉੱਡਿਆ। ਫਿਰ ਉਹ ਦੁਬਾਰਾ ਦੂਸਰੇ ਧਾਕੇ 'ਚ ਪਹੁੰਚ ਗਿਆ, ਅਤੇ ਉਹ ਇੱਕ ਦਿਨ ਉੱਡਿਆ, ਅਤੇ ਉਹਨੇ ਥੋੜ੍ਹੀਆਂ ਥੋੜ੍ਹੀਆਂ ਬਾਜ਼ੀਆਂ ਮਾਰੀਆਂ, ਅਤੇ ਉਹ 9 ਵਜੇ ਬੈਠਾ। ਅਗਲੇ ਦਿਨ ਉਹ 11 ਵਜੇ ਬੈਠਾ, ਉਹ ਅਤੇ 3:30 ਵਜੇ ਬੈਠਾ। ਮੈਂ ਉਹਨਾਂ ਨੂੰ ਜਾ ਕੇ ਦੱਸਿਆ, ਮੈਂ ਕਿਹਾ ਬਾਬੂ ਜੀ ਉੱਡਣ, ਤੁਹਾਨੂੰ ਕਿਹਾ ਸੀ ਨਾ ਉੱਡਣੇ ਹੀ ਹੈ, ਕਿਸੇ ਨਾ ਕਿਸੇ ਵੇਲੇ ਉੱਡਣੇ ਆ, ਯਾਨੀ ਬੱਚਾ ਤੁਸੀਂ ਲੈ ਜਾਂਦੇ ਆ, ਬੱਚਾ ਨਹੀਂ ਵੀ ਉੱਡਦਾ ਉਹਨੂੰ ਦਿਓ ਨਾ, ਉਸਨੇ ਉੱਡਣਾ ਜ਼ਰੂਰ ਆ, ਕਿਸੇ ਵੇਲੇ ਜਾ ਕੇ ਉੜੂ, ਲੈਸ ਹੋ ਕੇ ਉੱਡ ਜਾਊ। ਹੁਣ ਜ਼ਿਆਦਾਤਰ ਉਹਨਾਂ ਦੇ ਕਬੂਤਰ ਜਿਹੜੇ ਆ ਨਾ, ਇਹ ਲੈਸ ਹੋ ਕੇ ਉੱਡਦੇ ਆ। ਸਹੀ, ਯਾਨੀ ਕਿ ਪੱਲੀ ਲੈਸ ਤਰ੍ਹਾਂ ਕਰ ਦਿੱਤੇ ਕਿ ਮੇਰੇ ਬਚਪਨ 'ਚ ਵੀ ਉੱਡ ਜਾਂਦੇ ਬੱਚੇ ਵੀ। ਮਾਸ਼ਾਅੱਲਾ ਜੀ, ਜ਼ਬਰਦਸਤ। ਜਦੋਂ ਆਪਸ ਵਿੱਚ ਮਿਲਾਤੇ ਨਾ, ਇਹ ਸਪੀਡ ਤਾਂ ਤੇਜ਼ ਕਰ ਦਿੱਤੀ। ਇਹ ਜੀ ਬਾਊ ਜੀ ਦੇ ਘੜੀ ਮੁੜੀ ਆ, ਦੂਸਰਾ ਵੀ ਇਹਦੇ ਨਾਲ ਆ ਕਬੂਤਰ, ਇੱਕ ਨੰਬਰ ਜੋੜਿਆ ਇਹਦੇ ਨਾਲ ਕਬੂਤਰ, ਇੱਦਾਂ ਦੇ ਕਬੂਤਰ ਆ ਹੈ ਜੀ। ਉਸਤਾਦ ਉਹਨਾਂ ਦੇ ਸਲੇਟੀ ਕਬੂਤਰ ਨੇ, ਔਰ ਮਾਸ਼ਾਅੱਲਾ ਪਰ ਦੇਖੋ ਕਿੰਨੇ ਬਿਹਤਰੀਨ ਆ, ਟਿਸ਼ੂ ਕਿੰਨਾ ਬਰੀਕ ਆ, ਔਰ ਪਾਏਦਾਰ ਲੱਗੇ ਹੋਏ ਨੇ ਕਾਫੀ ਜ਼ਿਆਦਾ ਮਾਸ਼ਾਅੱਲਾ। ਦੇਖੋ ਪੰਜੇ ਬਹੁਤ ਬਿਹਤਰੀਨ, ਲੱਤ ਸਹੀ ਨਹੀਂ ਆਈ, ਕੋਈ ਗੱਲ ਨਹੀਂ। ਦੇਖੋ ਕਿੰਨੇ ਜ਼ਿਆਦਾ ਪਿਊਰਟੀ ਦੇ ਵਿੱਚ ਉਸਤਾਦ ਉਹਨਾਂ ਨੇ ਹਜੇ ਵੀ ਕਬੂਤਰ ਰੱਖੇ ਨੇ, ਔਰ ਮਾਸ਼ਾਅੱਲਾ ਅਕਲ ਦੇ ਬਾਦਸ਼ਾਹ ਕਬੂਤਰ ਨੇ। ਇੱਦਾਂ ਦੇ ਕਬੂਤਰ ਜੀ ਉਸਤਾਦ ਜੀ, ਆਪਣਾ ਉਸਤਾਦ ਉਹਨਾਂ ਦੇ ਕੈਮਰਾ ਉੱਧਰ, ਉਸਤਾਦ ਉਹਨਾਂ ਦੇ ਜਿਹੜੇ ਘੜੀ ਮੁੜੀ ਕਬੂਤਰ ਸੀ, ਇਹ ਇਹਨਾਂ ਨੂੰ ਘੜੀ ਮੁੜੀ ਕਬੂਤਰ ਕਿਉਂ ਕਿਹਾ ਜਾਂਦਾ ਸੀ? ਇਹਨਾਂ ਨੂੰ ਜੀ ਮੋੜਿਆਂ ਵਾਲੇ ਵੀ ਕਹਿੰਦੇ ਆ, ਫੇਰਿਆਂ ਵਾਲੇ ਵੀ ਕਰਦੇ ਕਹਿੰਦੇ ਆ, ਹਿੱਟੇ ਬਹੁਤ ਮਾਰਦੇ ਆ, ਆਜਾ ਬਹੁਤ ਕਰਦੇ। ਕਿਤਾਬ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਇਹਨਾਂ ਦੇ ਬਾਰੇ ਵਿੱਚ ਹੈਗਾ। ਅਤੇ ਇਹ ਇਹਨਾਂ ਦੀ ਸਭ ਤੋਂ ਜ਼ਿਆਦਾ ਇਹ ਹੈ ਵੀ ਬਹਿਣ ਲੱਗੇ ਨਾ, ਇੰਨੇ ਕੁੱਚੇ ਰਹਿ ਕੇ ਵੀ ਮੁੜ ਜਾਂਦੇ ਆ। ਮਾਸ਼ਾਅੱਲਾ,
ਫਿਰ ਆਉਣਾ ਫਿਰ ਮੁੜ ਜਾਣਾ 40-40 50-50 ਦਫਾ ਇਹ ਨਾ 11-12 ਵਜੇ ਤੱਕ ਵੈਸੇ ਉੱਡਦੇ ਉਸ ਤੋਂ ਬਾਅਦ ਫਿਰ ਇਹ ਕੋਰਸ ਸ਼ੁਰੂ ਕਰ ਲੈਂਦੇ ਆ ਗਏ ਮੁੜ ਗਏ ਆ ਗਏ ਮੁੜ ਗਏ ਆ ਗਏ ਮੁੜ ਗਏ ਸ਼ਾਮ ਤੱਕ ਪਹੁੰਚ ਜਾਂਦੇ ਆ ਅੱਛਾ ਇਹ ਜਿਹੜੇ ਮੇਰੇ ਇਹ ਬਣੇ ਆ ਘੜੀ ਮੁੜੀ ਇਹਨਾਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਕ੍ਰਾਸ ਕੀਤਾ ਸੀ ਨਰ ਦੇ ਨਾਲ ਮਾਦੀ ਹਲਕੀ ਜਿਹੀ ਕਸੂਰਨ ਜੀ ਪਾ ਦਿੱਤੀ ਅਤੇ ਲੰਮੇ ਵੀ ਜਾਣ ਲੱਗ ਪਏ ਹੁਣ ਉੱਤੇ ਥੱਲੇ ਵੀ ਜਾਂਦੇ ਅਤੇ ਲੰਮੇ ਵੀ ਜਾਂਦੇ ਬਹੁਤ ਦੂਰ ਤੱਕ ਨਿਕਲ ਗਿਆ ਫਿਰ ਆ ਗਿਆ ਫਿਰ ਐਵੇਂ ਚਲੇ ਗਿਆ ਫਿਰ ਚਲੇ ਗਿਆ ਥੱਲੇ ਨੂੰ ਆ ਗਏ ਇੱਕ ਇੱਕ ਕੋਸ਼ਿਸ਼ ਕਰਦੇ ਆ ਜਿਹੜੇ ਮੇਰੇ ਘੜੀ ਮੁੜੀ ਜੀ ਮਾਸ਼ਾਅੱਲਾ ਜੀ ਉਸਤਾਦ ਨਹੀਂ ਦੱਸਦੇ ਨੇ ਕਿ ਜਿਹੜੇ ਘੜੀ ਮੋੜੀ ਕਬੂਤਰ ਸੀ ਉਹਨਾਂ ਦੇ ਵਿੱਚ ਮੈਂ ਲਾਲ ਅੱਖਾਂ ਵਾਲੇ ਕਬੂਤਰ ਕਰਾਸ ਕਰਵਾ ਕੇ ਨਾ ਮਾਦੀਆਂ ਕਰਾਸ ਕਰਕੇ ਇਹਨਾਂ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਯਾਨੀ ਕਿ ਆਪਣੇ ਸ਼ੌਕ ਪੂਰਾ ਕਰਨ ਵਾਸਤੇ ਮਾਸ਼ਾਅੱਲਾ ਦੇਖੋ ਇਹ ਮਾਦਾ ਹੈ ਜੀ ਕਿੰਨੀ ਜ਼ਬਰਦਸਤ ਅੱਖ ਆ ਔਰ ਜ਼ਮੀਨ ਮਾਸ਼ਾਅੱਲਾ ਕਿੰਨੀ ਬਿਹਤਰੀਨ ਔਰ ਸਫੈਦ ਹੈਗੀ ਦੋਸਤਾਂ ਨੂੰ ਮੈਂ ਅਸਲ ਕੱਟੇ ਨੇ ਕਬੂਤਰ ਅਤੇ ਪਰਾਂ ਦਾ ਅੱਛਾ ਔਰ ਬਿਹਤਰੀਨ ਸ਼ੌਕ ਹੋਵੇ ਮਾਸ਼ਾਅੱਲਾ ਲੈਂਥ ਕਬੂਤਰਾਂ ਦੇ ਪਰਾਂ ਦੀ ਚੈੱਕ ਕਰੋ ਕਿੰਨੀ ਜ਼ਬਰਦਸਤ ਆ ਔਰ ਇਹਨਾਂ ਦਾ ਬਲੱਡ ਚੈੱਕ ਕਰੋ ਮਾਸ਼ਾਅੱਲਾ ਜੀ ਇਹ ਉਸਤਾਦ ਜੀ ਵੀ ਘੜੀ ਮੁੜੀ ਕਬੂਤਰ ਹਾਂ ਜੀ ਅਸਲ ਇਹ ਆ ਜੀ ਅੱਛਾ ਅੱਛਾ ਉਹ ਵੀ ਅਸਲ ਲੋ ਜੀ ਇਹ ਅਸਲ ਕਰੀਤ ਹੋ ਜੂ ਸਾਫ ਹੋ ਕੇ ਮਾਸ਼ਾਅੱਲਾ ਉਹ ਜਿਹੜੀ ਦਿਖਾਲੀ ਤੋਂ ਇਹਦੀ ਪੱਠੀ ਹੈ ਸਹੀ ਹੈ ਇਹ ਦੋਨੇ ਭਰਾ ਸਕੇ ਇਹ ਸ਼ੁਰੂ ਕਰਨਾ ਇਹ ਚਾਚਾ ਭਤੀਜੀ ਦਾ ਜੋੜਾ ਕਾਲੇ ਆ ਗਏ ਨਾ ਜੀ ਥੋੜੇ ਜਿਹਾ ਪੁਰਾਣੇ ਕਬੂਤਰ ਮਾਸ਼ਾਅੱਲਾ ਜੀ ਇਹ ਉਹਨਾਂ ਦੇ ਕਾਲ ਦੇ ਕਾਫੀ ਜ਼ਿਆਦਾ ਪਿਓਰ ਹਾਲਤ ਦੇ ਵਿੱਚ ਕਬੂਤਰ ਹੈਗੇ ਜ਼ਿਆਦਾ ਤਦਾਦ ਔਰ ਮਾਸ਼ਾਅੱਲਾ 9ਵੀਂ 10ਵੀਂ ਕੰਨੀ ਦਾ ਸ਼ੌਕ ਚੈੱਕ ਕਰੋ ਕਿੰਨੀ ਜ਼ਿਆਦਾ ਅੱਛੀ ਬਣੀ ਹੈ ਸ਼ੁਕਰੀਆ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਨਾਬ ਮਾਸ਼ਾਅੱਲਾ ਦੇਖੋ ਕਿੰਨੇ ਬਿਹਤਰੀਨ ਲੋਕੇਸ਼ਨ ਦੇ ਔਰ ਬਿਹਤਰੀਨ ਸਾਈਜ਼ ਦਾ ਕਬੂਤਰਾਂ ਦੇ ਦੋਨੇ ਭਾਈ ਇਹ ਸਕੇ ਭਾਈ ਨੇ ਉਸਤਾਦ ਜੀ ਇਹਨਾਂ ਦਾ ਫਿਰ 32 ਸਾਲ ਦਾ ਕਮਰ ਕਮਰ ਆ ਸੀ ਸਾਲ ਦੇ ਵਿੱਚ ਚਾਰੇ 5-6 ਕਬੂਤਰ ਮੇਰੇ ਵੱਡੇ ਮਰੇ ਆ ਦੇਖੋ ਜੀ ਮਾਸ਼ਾਅੱਲਾ ਇਸ ਕਬੂਤਰ ਵੀ ਜੇ ਇਹ ਦੋਵੇਂ ਸਕੇ ਭਾਈ ਨੇ ਇਹਨਾਂ ਨੂੰ ਪਾਰ ਬਿਲਕੁਲ ਇੱਕੋ ਤਰੀਕੇ ਦਾ ਲੱਗਾ ਹੋਇਆ ਵਾ ਤੇ ਇੱਕੋ ਸਾਈਜ਼ ਦੇ ਆ ਕਬੂਤਰ ਆ ਉਸਤਾਦ ਜੀ ਇਹਨਾਂ ਕਬੂਤਰਾਂ ਦੇ ਵਿੱਚ ਕਿਹੜਾ ਕ੍ਰਾਸ ਹੈ ਇਹ ਹੋਰ ਹਲਕੀ ਜੀ ਕਸੂਰਨ ਸੀ ਇੱਕ ਕ੍ਰਾਸ 'ਚ ਕਸੂਰਨ ਸੀ ਉਹ ਪੈ ਤੇ ਫਿਰ ਲੰਮੇ ਜਾਣ ਲੱਗ ਪਿਆ ਸੀ ਸਹੀ ਮਾਸ਼ਾਅੱਲਾ ਉਸਤਾਦ ਜੀ ਜ਼ਬਰਦਸਤ ਅਤੇ ਉਹ ਇਹਨਾਂ ਦਾ ਸਿਲੈਕਟ ਘੜੀ ਮੁੜੀ ਪਿਓਰ ਸੀ ਅਤੇ ਉਹ ਕਬੂਤਰੀ ਥੋੜ੍ਹੀ ਜਿਹੀ ਕਸੂਰਨ ਲੱਗੀ ਸੀ ਇਹਨਾਂ ਦੇ ਵਿੱਚ ਲੈਸ ਹੋ ਕੇ ਬਹੁਤ ਫਿਰ ਉੱਡਦੇ ਸੀ ਅਤੇ ਮੈਂ ਉਹ ਜਦੋਂ ਕਬੂਤਰੀ ਪਾਈ ਤਾਂ ਥੋੜ੍ਹੇ ਜਿਹੇ ਬਚਪਨ ਦੇ ਵਿੱਚ ਹੁਣ ਵੀ ਇਹ ਬਚਪਨ 'ਚ ਨਹੀਂ ਉੱਡਦੇ ਹੈਗੇ ਲੈਸ ਹੀ ਹੋ ਕੇ ਉੱਡਦੇ ਉਸਤਾਦ ਜੀ ਹੁਣ ਤੁਹਾਡੀ ਤਕਰੀਬਨ ਕਿੰਨੀ ਕੇਜ ਹੋ ਗਈ ਆ ਉਮਰ ਕਿੰਨੀ ਹੋ ਗਈ ਆ ਤਕਰੀਬਨ ਉਮਰ ਤਾਂ ਕੋਈ ਏਡੀ ਖਾਸ ਨਹੀਂ ਹੈਗੀ ਜੇ ਹੁਣ ਰਾਤਾਂ ਕੱਢ ਕੇ 35 ਸਾਲ ਤਾਂ ਹੋਣੀ ਆ ਚਲੋ ਮਾਸ਼ਾਅੱਲਾ ਜੀ ਬੜੀ ਗੱਲ ਉਸਤਾਦ ਜੀ ਅੱਲਾ ਪਾਕ ਤੁਹਾਨੂੰ ਮਾਸ਼ਾਅੱਲਾ ਜੀ ਬੜੀ ਗੱਲ ਆ ਔਰ ਇਹਨਾਂ ਤੁਸੀਂ ਉਸਤਾਦ ਉਹਨਾਂ ਦਾ ਸ਼ੌਕ ਨੂੰ ਜਿਹੜਾ ਵਾ ਆਪਣਾ ਇਕੱਠਾ ਕਰਕੇ ਰੱਖਿਆ ਵਾ ਔਰ ਉਹਨਾਂ ਦੇ ਸ਼ੌਕ ਨੂੰ ਵਧਾ ਰਹੇ ਹੋ ਹੋਰ ਤੁਹਾਨੂੰ ਪਰਿਪੈਕਰਾਂ 'ਚ ਦਿਖਾ ਦਿਓ ਹਾਂਜੀ ਇੱਕ ਦਾ ਪੀਸ ਉਹ ਵੀ ਦਿਖਾ ਦਿਓ ਜੀ ਸਭ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਸ਼ੁਕਰੀਆ ਕਿ ਸਾਡੇ ਨਾਲ ਲਾਈਵ ਨੇ ਅਤੇ ਸਾਰੇ ਦੋਸਤਾਂ ਅੱਗੇ ਰਿਕੁਐਸਟ ਹੁੰਦੀ ਆ ਕਿ ਵੀਡੀਓ ਨੂੰ ਲਾਈਕ ਵੀ ਕਰੋ ਨਾਲ ਸ਼ੇਅਰ ਵੀ ਕਰੋ ਤਾਂ ਕਿ ਹੋਰ ਵੀ ਦੋਸਤ ਜਿੰਨੇ ਹੈਗੇ ਉਹ ਸਾਡੇ ਨਾਲ ਲਾਈਵ ਹੋ ਸਕਣ ਔਰ ਸਾਡਾ ਸ਼ੌਕ ਦੇਖ ਸਕਣ ਅਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਦੋਸਤਾਂ ਨੂੰ ਅੱਛਾ ਸ਼ੌਕ ਕਰਾਈਏ ਇਹ ਜੀ ਆਪਣਾ ਉਸਤਾਦ ਬਾਊ ਹਸਨ ਸਾਹਿਬ ਮਰਹੂਮ ਔਰ ਉਹਨਾਂ ਦੇ ਸ਼ਾਗਿਰਦੇ ਖਾਸ ਉਸਤਾਦ ਮੁੱਖਾ ਸਾਹਿਬ ਇਹ ਉਹਨਾਂ ਦੀ ਤਸਵੀਰ ਹੈਗੀ ਆ ਮਾਸ਼ਾਅੱਲਾ ਦੇਖੋ ਕਿੰਨੀ ਪੁਰਾਣੀ ਆ ਅਤੇ ਹੁਣ ਉਮਰ ਦਾ ਤਕਾਜ਼ਾ ਚੈੱਕ ਕਰੋ ਜੀ ਦੋਸਤਾਂ ਨੂੰ ਆਪਣਾ ਉਸਤਾਦ ਬਾਊ ਹਸਨ ਸਾਹਿਬ ਦੇ ਜਿਹੜੇ ਪਰੀ ਪੈਕਰ ਕਬੂਤਰ ਸੀ ਉਹਨਾਂ ਦਾ ਸ਼ੌਕ ਕਰਾਂਗੇ
देखो माशाल्लाह परां दी लेंथ कितनी जबरदस्त और बेहतरीन है। माशाल्लाह जी देखो पंजे कितने खुश्क आ और बारीक आ। जी जैन शाह साहब माशाल्लाह जी बहुत अच्छा रिजल्ट है उन्होंने कबूतरों का, बहुत अच्छा और बेहतरीन रिजल्ट है। जी उस्ताद हना की प्योर जी मादी हैगी है, प्री पैकर जो कबूतर सी। माशाला जरे चेक करो अख दे विच किन्ने जरे बरीक और किन्ने क्लीयर ते वाज़ेह तौर ते नज़र आ रहे। माशाला जी उस्ताद जी मज़ा आ गया शौक देख के तुहाडा। इहदे नाल सिलेटी कबूतर जिहड़ा इक है ना पीला कड़ा पिया उह साडा जोड़ेगा, इहदे नाल बच्चे है उहना इह इस कबूतर दा बच्चा जी। ओह इदां नहीं छड़ना जी, कबूतर क्रीज साफ करके होए आ माशाल्लाह जी देखो परां दी लेंथ किन्नी सॉफ्ट हैगी आ, टिशू किन्ने जबरदस्त किस्म दा लगा आ परिंदे नूं और काफी ज्यादा प्योरिटी दे विच कबूतर आ। बहुत ज्यादा गहरी अख दे विच हो गए प्योर प्योर ना प्योर क्रॉस करा के बहुत ज्यादा प्योर हो गया कबूतर। और वैसे भी ये ना बाप सलेटी है लेकिन सलेटी बच्चा कोई नहीं कड़े इन्होंने, बड़ी गल सारे जो से रंगीन अख दे विच 16 बच्चे सी जिन्ना चो कुछ 4 तो मर गए 11 12 रहंदे। माशाल्लाह जी ये बहुत ज्यादा प्योर हालत दे विच कबूतर आ ते ये खुद बच्चे स्लेटी नहीं काटदा हैगा, वो जोसरी लगी है ना जोसरी का। हां जी माशाल्लाह बहुत अच्छे बच्चे इहदे आ, ए जोसरी दे बच्चे होर बहुत हैगे बच्चे दे 8-9 होर हैगे। माशाल्लाह जी हांजी सब दोस्तों का सुनाओ जी अज का शौक कैसा लगा वा, दोस्त कमेंट्स वगैरह दे विच लाजमी दस दया करो ते दोस्तों अगर रिक्वेस्ट भी होंगी है कि पेज नू लाइक भी करया करो शेयर भी करया करो तार के और भी दोस्त अहबाब जिन्हें आया साडे नाल वाच रहन नाल नाल साडे नाल शौक दे वे हवाले दे नाल लम्हा बा लम्हा जिहड़ा ना साढ़े ते मेरी कोशिश होंदी है कि दोस्तां नूं अच्छे तो अच्छा परिंदे दा शौक कराया जाए ते अज दा सैगमेंट जिहड़ा इख्तिताम पज़ीर होंदा वा ते इंशाल्लाह अगर दोस्त अहबाब ने कबूतरां वगैरह दे विच लैणा होवे ते मेरा नंबर हैगा 0300 66 36 858 0300 66 86 88 ते इंशाल्लाह नेक्स्ट सेगमेंट
ਜੇ ਉੱਥੇ ਦੋਸਤਾਂ ਨਾਲ ਦੁਬਾਰਾ ਲਾਇਵ ਹੋਵਾਂਗੇ, ਉਨੀ ਦੇਰ ਤੱਕ ਇਜਾਜ਼ਤ ਚਾਹੁੰਦੇ ਹਾਂ। ਰੱਬ ਰਾਖਾ ਅਤੇ ਅੱਲਾ ਹਾਫਿਜ਼।